जाति सूचक शब्द ते गाली गलौच करन वाले व्यक्ति खिलाफ कार्रवाई दी मांग। सब डिवीजन कस्बा पुलथ दे वसनीक मखन लाल पुत्र श्री राम प्रकाश वल्लों DSP पुलथ नू लिखती दरखास्त दिंदिया कहा कि उसने अपनी बाईपास रोड नज़दीक विश्वकर्मा मंदिर के नज़दीक अपनी गड्डी खड़ी कीती सी। गड्डी खड़ी करन तो रोकन लई बख्शीश सिंह उफ बखा पुत्र कुलदीप सिंह वल्लों उसनू रोकया गया अते उसनू उत्थों गड्डी खड़ी करन तो मना करन ते गाली गलौच कर दिया जाति सूचक शब्द भी वरते गए, जिस ते इतराज कर दिया मखन लाल वल्लों मोहतावर व्यक्तियां दे नोटिस विच मामला लियांदा गया अते मखन लाल ने ए वी दस्या कि मेरी गड्डी नू संगल पा के ट्रैक्टर नाल गली विचों खिंच के रोड ते खड़ी कर दित्ती अते काफ़ी लोगों विच मैनू जलील किया गया, जिस नू लैके वख वख सियासी अते समाजिक जथेबंदियां दे आगुआं वल्लों इस गल ते इतराज प्रगट कर दिया जाति सूचक शब्द वरतन दी निखेधी की अते इंसाफ की मंग करदिया कहा कि उक्त व्यक्ति खिलाफ बनती कार्रवाई की जाए। इस मौके होरना तो इलावा गुरमुख सिंह खोसला डेमोक्रेटिक भारती दे लोक दल गुरप्रीत सिंह चिंदा आगू पेंडू मजदूर यूनियन यूथ विंग पंजाब विश्व सूफी संत समाज के पंजाब प्रधान दीपक शाह अमरीक सिंह बुलेवाल बचन जैत सुरिंदर खोसला नंबरदार हरविंदर मान डॉक्टर मट्टू प्रधान जबर विरोधी एक्शन कमेटी पंजाब तरना दल दे बाबा बूटा सिंह महल सिंह अजय बिंदर लखवीर सिंह सुरिंदर सराय राकेश कुमार शिंदरपाल गुरजीत सिंह साहिल हरमन रिंकू पम्मा जीवन मनी दोमन सिद्धू मनी बेगोवाल वीरो निखिल सन्नी सुरजीत सिंह नीलम बलवीर कौर चंजीत कौर हाजर सन। कन्नू पुलथ की विशेष रिपोर्ट। अज जो एक प्रेस फोटोग्राफर कन्नू दे मतलब जो धक्केशाही हुई है इस विषय तुसी की कहना चाहते हो? सारे जय भीम जय भारत। मैं गुरमुख सिंह खोसला राष्ट्रीय प्रधान डेमोक्रेटिक भारतीय लोक दल जो साढ़े प्रेस के वीर कन्नू उन्होंने नाल जी धक्केशाही है बहुत ही निंदनीय है और उन्होंने जोड़े व्डे ब्रदर आ मखन लाल जी वो उन्होंने सवेरे कोई फोन आया भी थोड़ी तो कितने बहर गड्डी खड़ी है जो गए गली दे गड्डी अपनी देखने लई ते किसी कुलदीप सिंह बखा नाम का कोई व्यक्ति जिन्हें इन्हों की गड्डी कार नूं संगल पाया सी इन्हां दी वीडियो भी इन्हां दे कोल आ। इन्हां दा कहना कि सानू उन्होंने बहुत सारिया भद्दी शब्दावली वरती इत्थों तक जाति सूचक भी शब्द वरते जदों इन्होंने वीडियो बनाउणी शुरू कर दी तो फिर होर गालां कढ़न लग गया है ना। तो ये बड़ी बहुत ही मंदभागी भागी गल आ क्योंकि अज जिहड़े अज दा जिहड़ा युग चल रहा ये युग दे विच किसी नूं इदां दी शब्दावली वरतनी बहुत ही माड़ी गल आ और जे जे उन्होंने ये गुनाह किया तो उन्होंने सज़ा दी मिलनी चाहिए। अज असी DSP दफ्तर आए थे इतने DSP साहब भी मौजूद ने SHO भी मौजूद नहीं 11 तरीक कल दी इन्होंने एक लिखती दरखास्त भी थाने दी है जिसका अज तक नंबर नहीं लाया गया पता लगाया। तो सो मैं सोचता भी प्रशासन जिहड़ा आ ये भी जिहड़ी आम लोगों की कोई सरकारी सुनवाई नहीं कर रहा जिहड़े आम लोग आ अज धक्के खा रहे जो किन्ने लोग इतने इकट्ठे हुए सारे गरीब परिवारों तो लोग आ अपना समा काढ के इंसाफ लैन लई आए आ पर इंसाफ मिलना की उत्थे तो एप्लीकेशन भी नहीं दर्ज की गई है जिन्हां दी ते इन्हां दा रीडर DSP रीडर का कहना कि असीं इहनूं जिहड़ी दर्ज नहीं कर सकते हाँ ये उच्च अधिकारियों नूं मिलिया जावे। सो मैं ये भी मंग करदा तुहाडे मध्यम राही क्योंकि पंजाब सरकार ने ਇਹ ਕਿਹਾ ਕਿ ਕਿਸੇ ਨੂੰ ਥਾਣੇ ਜਾਣ ਦੀ ਲੋੜ ਨਹੀਂ ਤੁਹਾਡੇ ਜਿਹੜੇ ਆ ਕੰਮ ਪਹਿਲ ਦੇ ਆਧਾਰ 'ਤੇ ਹੋਣਗੇ ਤੁਸੀਂ ਦਰਖਾਸਤ ਦਿਓ ਤੁਹਾਨੂੰ ਬੁਲਾਇਆ ਜਾਵੇਗਾ ਪਰ ਇੱਥੇ ਆਣ ਕੇ ਪਤਾ ਲੱਗਦਾ ਕਿ ਨਹੀਂ ਜੀ ਇੱਥੇ ਤੁਹਾਡੀ ਦਰਖਾਸਤ ਨਹੀਂ ਦਰਜ ਹੋਣੀ। ਸੋ ਅਸੀਂ ਮੰਗ ਕਰਦੇ ਹਾਂ ਤੁਹਾਡੇ ਮਧਿਆਂ ਰਾਹੀਂ ਪ੍ਰਸ਼ਾਸਨ ਦੇ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਤੋਂ ਜਿਹੜੇ ਵੀ ਗਰੀਬ ਲੋਕਾਂ ਨਾਲ ਧੱਕਾ ਕਰਦੇ ਆ ਕੋਈ ਵੀ ਸਮਾਜ ਆ ਜਾਂ ਕੋਈ ਪ੍ਰਸ਼ਾਸਨ ਆ ਉਹਨਾਂ 'ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ। ਜੇਕਰ ਮੱਖਣ ਲਾਲ ਜਾਂ ਇਹਨਾਂ ਦੇ ਜਿਹੜੇ ਛੋਟੇ ਭਰਾ ਕੰਨੂ ਜੋ ਪ੍ਰੈਸ ਤੋਂ ਮੀਡੀਆ ਤੋਂ ਜੋ ਹਮੇਸ਼ਾ ਹੀ ਲੋਕਾਂ ਦੀਆਂ ਆਵਾਜ਼ਾਂ ਨੂੰ ਪਹੁੰਚਾਉਂਦੇ ਨੇ ਹਰ ਇੱਕ ਜਗ੍ਹਾ ਖੜ੍ਹੇ ਹੁੰਦੇ ਨੇ ਉਹਨਾਂ ਦਾ ਵੀ ਨਾਂ ਇਸ ਕੰਪਲੇਂਟ ਦੇ ਵਿੱਚ ਉਹਨਾਂ ਨੇ ਕੋਈ ਕੰਪਲੇਂਟ ਦਿੱਤੀ ਹੈ ਗਲਤ ਲਿਖਾਇਆ ਗਿਆ ਜੇਕਰ ਇਹਨਾਂ ਦੀ ਸੁਣਵਾਈ ਨਾ ਹੋਈ ਤਾਂ ਡੈਮੋਕ੍ਰੇਟਿਕ ਭਾਰਤੀ ਲੋਕ ਦਲ ਅਤੇ ਹੋਰ ਸਾਰੇ ਜਥੇਬੰਦੀਆਂ ਮਿਲ ਕੇ ਇਸ DSP ਦਫ਼ਤਰ ਦਾ ਘਰਾਓ ਕਰਨਗੇ ਜਿੰਨਾ ਚਿਰ ਇਹਨਾਂ ਨੂੰ ਇਨਸਾਫ਼ ਨਹੀਂ ਮਿਲਦਾ। ਜੈ ਭੀਮ ਜੈ ਭਾਰਤ। ਜਿੱਦਾਂ ਸਾਹਿਬ ਇਹ ਦੇਖੋ ਕੰਪਲੇਂਟ ਹੋਣ ਦੇ ਬਾਵਜੂਦ ਵੀ ਜਿਹੜਾ ਆ ਪ੍ਰਸ਼ਾਸਨ ਵੱਲੋਂ ਇੰਨੀ ਢਿੱਲ ਵਰਤੀ ਜਾ ਰਹੀ ਹੈ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਵਿਸ਼ੇ ਦੇ ਉੱਪਰ? ਮੇਰਾ ਨਾਂ ਗੁਰਪ੍ਰੀਤ ਸਿੰਘ ਚੀਦਾ ਸੂਬਾ ਆਗੂ ਪੇਂਡੂ ਉਮੀਦਵਾਰ ਜਿਹੜੀ ਪੰਜਾਬ ਯੂਥ ਵਿੰਗ। ਸਾਡਾ ਮੰਨਣਾ ਔਰ ਕਹਿਣਾ ਅਸੀਂ ਲੰਬੇ ਸਮੇਂ ਤੋਂ ਇਹ ਗੱਲ ਹਮੇਸ਼ਾ ਕਹਿੰਦੇ ਐਂ ਵੀ ਕਾਨੂੰਨ ਜਿਹੜਾ ਦੋ ਤਰ੍ਹਾਂ ਦਾ ਆ ਸਰਮਾਏਦਾਰੀ ਲਈ ਹੋ ਰਿਹਾ ਔਰ ਆਮ ਲੋਕਾਂ ਵਾਸਤੇ ਹੋ ਰਿਹਾ।
ਉਹਦੀ ਉਦਾਹਰਣ ਇਸ ਥਾਣੇ ਦੇ ਵਿੱਚ ਅੱਜ ਤੁਹਾਨੂੰ ਮਿਲ ਚੁੱਕੀ ਆ। ਕੱਲ੍ਹ ਦੀ ਦਰਖਾਸਤ ਦਿੱਤੀ ਹੋਈ ਆ ਥਾਣੇ, ਅਸੀਂ ਨੰਬਰ ਲੈਣਗੇ ਵੀ ਦਰਖਾਸਤ ਦਾ ਨੰਬਰ ਕੀ ਲੱਗਾ ਆ। ਉਹ ਕਹਿੰਦੇ ਸਾਡੇ ਕੋਲ ਹਦਾਇਤ ਆ ਵੀ ਤੁਸੀਂ ਥਾਣੇ ਕੋਈ ਦਰਖਾਸਤ ਨਹੀਂ ਲੈ ਸਕਦੇ ਹੈਗੇ, ਡਿਪਟੀ ਦਫ਼ਤਰ ਚਲੇ ਜਾਓ। ਡਿਪਟੀ ਦਫ਼ਤਰ ਜਾਂਦੇ ਆ, ਉਹ ਕਹਿੰਦੇ ਸਾਨੂੰ SSP ਹਦਾਇਤ ਆ, ਜਿਹੜੀ ਦਰਖਾਸਤ ਆ ਤੁਹਾਡੀ ਉਹ 'ਚ ਐਸ ਸੀ ਐਕਟ ਦਾ ਵਾਧਾ ਹੋਣਾ ਆ, ਐਸ ਸੀ ਐਕਟ ਲੱਗਣਾ ਆ, ਇਸ ਲਈ ਤੁਸੀਂ SSP ਦਫ਼ਤਰ ਜਾ ਕੇ ਦਰਖਾਸਤ ਦੇ ਕੇ ਆਓ। ਹੁਣ ਆਮ ਲੋਕ ਜਿਹੜੇ ਮਜ਼ਦੂਰ ਲੋਕ ਜਿਹੜੇ ਆ ਉਹ ਤਾਂ ਥਾਣੇ ਦੇ ਸੰਤਰੀ ਕੋਲੋਂ ਡਰਦੇ ਥਾਣੇ ਦੇ ਅੰਦਰ ਨਹੀਂ ਜਾਂਦੇ, ਤਾਂ SSP ਦਫ਼ਤਰ ਕਿੱਥੇ ਕਪੂਰਥਲੇ ਪਹੁੰਚਣਗੇ। ਇੱਥੋਂ ਸਿੱਧਾ ਸਪਸ਼ਟ ਆ ਵੀ ਆਮ ਪਾਰਟੀ ਜਿਹੜੀ ਆ, ਆਮ ਲੋਕਾਂ ਦੀ ਸਰਕਾਰ ਜਿਹੜੀ ਕਹਿੰਦੀ ਆਮ ਲੋਕਾਂ ਦੇ ਹੱਕ 'ਚ ਜਿਹੜੀ ਆ ਉਹ ਸਰਮਾਇਆਦਾਰਾਂ ਦੇ ਹੱਕ 'ਚ ਭੁਗਤਣ ਡਈ ਆ, ਆਮ ਲੋਕਾਂ ਦੀ ਖੱਜਲ ਖੁਆਰੀ ਕਰਨ ਡਈ ਆ। ਇਸ ਲਈ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਹਾਂ, ਪ੍ਰੈਸ ਤੋਂ ਸਾਡੇ ਵੀਰ ਆ ਕੰਨੂ ਜਿਨ੍ਹਾਂ ਦੇ ਨਾਲ ਜਿਹੜੀ ਵਧੀਕੀ ਹੋਈ ਆ, ਕੰਨੂ ਹੁਣੇ ਪ੍ਰੈਸ ਰਿਪੋਰਟਰ ਜਿਹੜਾ ਪ੍ਰੈਸ ਜਿਹੜਾ ਚੌਥਾ ਥੰਮ ਹੈ ਇਸ ਦੇਸ਼ ਦਾ, ਜਿੱਥੇ ਉਹ ਮਜ਼ਦੂਰਾਂ ਦੀ ਆਮ ਲੋਕਾਂ ਦੀ ਆਵਾਜ਼ ਜਿਹੜੀ ਉਹ ਸਰਕਾਰ ਤੱਕ ਪ੍ਰਸ਼ਾਸਨ ਤੱਕ ਪਹੁੰਚਾਉਂਦਾ ਆ। ਅਸੀਂ ਵੀ ਸਾਡੀ ਜਥੇਬੰਦੀ ਦਾ ਮੰਨਣਾ ਆ ਜੇ ਪ੍ਰੈਸ ਸਾਡੀ ਜਿਹੜੀ ਆ ਬਾਂਹ ਬਣ ਕੇ ਖੜਦਾ ਆ, ਅਸੀਂ ਵੀ ਪ੍ਰੈਸ ਵਾਲੇ ਸਾਥੀਆਂ ਨਾਲ ਕਿਸੇ ਵੀ ਤਰ੍ਹਾਂ ਦੀ ਵਧੀਕੀ ਹੁੰਦੀ ਆ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦੇ ਨਾਲ ਤੁਰਾਂਗੇ ਔਰ ਦੋ ਕਦਮ ਅੱਗੇ ਹੋ ਕੇ ਤੁਰਾਂਗੇ। ਇਸ ਲਈ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਹਾਂ, ਇਸ ਦਰਖਾਸਤ ਦੇ ਉੱਪਰ ਤੁਰੰਤ ਕਾਰਵਾਈ ਨਾ ਹੋਈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਆ ਸਾਂਝੇ ਤੌਰ 'ਤੇ ਅਸੀਂ ਸਾਂਝੀਆਂ ਜਥੇਬੰਦੀਆਂ ਸਾਰੀਆਂ ਨਾਲ ਰਾਇ ਕਰਕੇ ਜਿਹੜਾ ਆ ਪੱਕੇ ਤੌਰ 'ਤੇ ਥਾਣੇ ਦੇ ਬਾਹਰ ਜਿਹੜਾ ਆ ਉਹ ਧਰਨਾ ਪ੍ਰਦਰਸ਼ਨ ਕਰਾਂਗੇ। ਲੋੜ ਪੈਣ 'ਤੇ SSP ਦਫ਼ਤਰ ਘੇਰਨਾ ਪਵੇ, ਚਾਹੇ ਸਾਨੂੰ ਰੋਡ ਬੰਦ ਕਰਨਾ ਪਵੇ, ਇਨਸਾਫ ਲੈਣ ਤੱਕ ਜਿਹੜਾ ਅਸੀਂ ਸੰਘਰਸ਼ ਜਿਹੜਾ ਆ ਉਹ ਕਰਦੇ ਰਵਾਂਗੇ। ਧੰਨਵਾਦ ਜੀ। ਹਾਂਜੀ ਬਾਬਾ ਜੀ, ਅੱਜ ਤੁਸੀਂ ਸਹੀ ਬਾਬਾ ਜੀ ਕੀ ਕਹਿਣਾ ਚਾਹੁੰਦੇ ਹੋ ਇਸ ਸੰਬੰਧ ਵਿੱਚ? ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਸਲ ਸ਼ਹੀਦ ਬਾਬਾ ਉਦੈ ਸਿੰਘ ਜੀ ਤਰਨਾ ਦਲ ਮੁਖੀ ਜਥੇਦਾਰ ਜਥੇਬੰਦੀ ਦੇ ਸਾਡੇ ਜੋ ਕਿ ਬਾਬਾ ਜਸਪ੍ਰੀਤ ਸਿੰਘ ਜੀ, ਕਲਿਆਣਪੁਰ ਵਾਲੇ ਬਾਬਾ ਹਰਪ੍ਰੀਤ ਸਿੰਘ ਜੀ, ਪੂਰਾ ਇਸ ਮੱਖਣ ਲਾਲ ਵੀਰ ਦਾ ਪੂਰਾ ਸਾਥ ਦਿੰਦੇ ਨੇ। ਜੋ ਵੀ ਰੰਗਰੇਟੇ ਗੁਰੂ ਕੇ ਬੇਟੇ ਬਾਰੇ ਜੋ ਵੀ ਕੋਈ ਸ਼ਬਦਾਵਲੀ ਵਰਤੇਗਾ ਉਹਦਾ ਪੂਰੀ ਸਖਤੀ ਉਹਦੇ 'ਤੇ ਕੀਤੀ ਜਾਊਗੀ। ਭਲੱਥ ਨਗਰ ਦਾ ਮਸਲਾ ਇਹ ਮੱਖਣ ਲਾਲ ਵੀਰ ਦਾ, ਪਹਿਲੀ ਗੱਲ ਤਾਂ ਚਲੋ ਕਾਰ ਪਾਰਕਿੰਗ ਨੂੰ ਲੈ ਕੇ ਜੋ ਵੀ ਗੱਲ ਹੋਈ ਆ, ਸੰਗਲ ਪਾਉਣ ਦਾ ਉਹਨੂੰ ਜੋ ਕਿ ਰਾਈਟ ਨਹੀਂ ਸੀ, ਕਿਸੇ ਨੂੰ ਵੀ ਇੰਨੀ ਅਥੋਰਟੀ ਨਹੀਂ ਹੈਗੀ ਕਿ ਆਪਾਂ ਕਿਸੇ ਦੇ ਵਹੀਕਲ ਨੂੰ ਸੰਗਲ ਪਾ ਕੇ ਉਹਨੂੰ ਘੜੀਸਿਆ ਜਾਵੇ ਜਾਂ ਫਿਰ ਉਸ ਤੋਂ ਬਾਅਦ ਜਾਤੀ ਸੂਚਕ ਉਸ ਨੂੰ ਵਰਤਿਆ ਜਾਵੇ। ਬਾਕੀ ਸਾਡੀ ਪ੍ਰਸ਼ਾਸਨ ਤੋਂ ਇਹ ਮੰਗ ਆ ਕਿ ਜੋ ਵੀ ਉਸ ਵਿਅਕਤੀ ਨੇ ਕੀਤਾ ਆ ਉਹਨੂੰ ਉਹਦੀ ਜੋ ਵੀ ਉਹਦੀ ਬਣਦੀ ਉਹ 'ਤੇ ਕਾਰਵਾਈ ਕੀਤੀ ਜਾਵੇ, SC ਐਕਟ ਦਾ ਪਰਚਾ ਜਿਹੜਾ ਉਹ ਦਰਜ ਕੀਤਾ ਜਾਵੇ। ਜੇ ਇਸ ਮੁੱਦੇ 'ਤੇ ਪ੍ਰਸ਼ਾਸਨ ਨਹੀਂ ਆਉਂਦਾ ਤਾਂ ਫਿਰ ਜੋ ਸਾਡਾ ਸਮਾਜ ਦਾ ਜੋ ਵੀ ਸਾਡਾ ਮੁੱਦਾ ਆ ਫਿਰ ਇਸ ਚੀਜ਼ ਨੂੰ ਮੁਕੰਮਲ ਕੀਤਾ ਜਾਊਗਾ। ਅਤੇ ਸਭ ਤੋਂ ਪਹਿਲਾਂ ਤਾਂ ਇਹੀ ਆ ਕਿ ਸਾਨੂੰ ਪ੍ਰਸ਼ਾਸਨ ਤੋਂ ਮੰਗ ਆ ਕਿ ਅਸੀਂ ਆ ਕਾਨੂੰਨ ਨੂੰ ਆਪਣੇ ਹੱਥ 'ਚ ਨਾ ਲੈਂਦੇ ਹੋਏ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਡੀ ਜਿਹੜੀ ਕਾਰਵਾਈ ਬਣਦੀ ਉਹਨਾਂ 'ਤੇ ਕੀਤੀ ਜਾਵੇ। ਜੇ ਨਹੀਂ ਤਾਂ ਫਿਰ ਕੋਈ ਗੱਲ ਨਹੀਂ, ਖਾਲਸਾ ਖੁਦ ਖੁਦਾ ਆ, ਰੰਗਰੇਟੇ ਗੁਰੂ ਕੇ ਬੇਟੇ, ਫਿਰ ਜਿੱਦਾਂ ਦਾ ਵੀ ਸਾਡੇ ਕੋਲ ਹੋਊਗਾ ਅਸੀਂ ਕਰਨ ਲਈ ਤਿਆਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹੁੰਚੇ ਹੋ ਜਿਹੜਾ ਕੰਨੂ ਜਾਂ ਉਸਦਾ ਭਰਾ ਆ ਉਹਨਾਂ ਦੇ ਨਾਲ ਆਏ ਹੋ, ਕੀ ਕਹਿਣਾ ਤੁਹਾਡਾ? ਜੈ ਭੀਮ, ਜੈ ਭਾਰਤ। ਜੋ ਅੱਜ ਥਾਣਾ ਭਲੱਥ ਵਿਖੇ ਅਸੀਂ ਸਾਰੇ ਜਥੇਬੰਦੀਆਂ ਦੇ, ਜਿਸ ਤਰ੍ਹਾਂ ਕਿ ਮੈਂ ਦੀਪਕ ਸ਼ਾਹ ਪ੍ਰਧਾਨ ਵਿਸ਼ਵ ਸੂਫੀ ਸੰਤ ਸਮਾਜ, ਸਾਡੇ ਜੋ ਮੱਖਣ ਲਾਲ ਜੀ ਆ ਉਹਨਾਂ ਨਾਲ ਕੱਲ੍ਹ ਸਵੇਰੇ ਜੋ ਸਾਡੇ ਭਲੱਥ ਦੇ ਨਿਵਾਸੀ ਹਨ ਉਹਨਾਂ ਵੱਲੋਂ ਇੱਕ ਵਧੀਕੀ ਕੀਤੀ ਗਈ ਜਿਸ ਵਿੱਚ ਇਹਨਾਂ ਦੀ ਰੋਡ 'ਤੇ ਗੱਡੀ ਖੜ੍ਹੀ ਸੀਗੀ ਉਹਨੂੰ ਸੰਗਲ ਪਾ ਕੇ ਘੜੀਸਿਆ ਗਿਆ ਔਰ ਗਾਲੀ ਗਲੋਚ ਕੀਤਾ ਗਿਆ। ਔਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ ਵੀ ਜੋ ਇਹ ਘਿਨੌਣੀ ਹਰਕਤ ਕੀਤੀ ਗਈ ਆ ਇਹਨਾਂ ਦੇ ਦੱਸਣ ਮੁਤਾਬਕ ਜੋ ਉਹਨਾਂ ਨੇ ਜਾਤੀ ਅਪਸ਼ਬਦ ਵੀ ਬੋਲੇ, ਅਗਰ ਜੇ ਇਹਨਾਂ ਕੰਮਾਂ ਦੇ ਵਿੱਚ ਜਲਦ ਐਕਸ਼ਨ ਪ੍ਰਸ਼ਾਸਨ ਨਹੀਂ ਲੈਂਦਾ ਤਾਂ ਬੜੀ ਮਾੜੀ ਗੱਲ ਆ। ਔਰ ਮੈਂ ਕੰਨੂ ਮੱਖਣ ਲਾਲ ਜੀ ਨੂੰ ਔਰ ਸਾਡੇ ਕੰਨੂ ਜੀ ਪ੍ਰੈਸ ਤੋਂ ਆ ਉਹਨਾਂ ਦਾ ਭਰੋਸਾ ਦਿੰਦਾ ਕਿ ਵਿਸ਼ਵ ਸੂਫੀ ਸੰਤ ਸਮਾਜ ਤਨ ਮਨ ਧਨ ਦੇ ਨਾਲ ਤੁਹਾਡੇ ਨਾਲ ਜਿੱਦਾਂ ਦਾ ਵੀ ਸਹਿਯੋਗ ਕਹੋਗੇ ਇਸ ਸਹਿਯੋਗ ਵਿੱਚ ਤੁਹਾਡੇ ਨਾਲ ਖੜ੍ਹਾ ਹੋਏਗਾ। ਧੰਨਵਾਦ ਜੀ।